ਜੇਕਰ ਕੁੜੀ ਘਰ ਤੋਂ ਬਾਹਰ ਨਿਕਲ ਗਈ ਤਾਂ ਉਹ ਕੁੜੀ ਵਾਪਸ ਮੁੜ ਕੇ ਨਹੀਂ ਆਏਗੀ। ਕਿਤੇ ਅੱਜ ਮਾਂ ਇਹ ਨਾ ਕਹਿ ਦੇ ਕੋਈ ਲੋੜ ਨਹੀਂ ਹੈ ਸਕੂਲ ਜਾਣ ਦੀ। ਕੁੜੀ ਦੀ ਐਗਜ਼ਿਸਟੈਂਸ ਦਾ ਮਤਲਬ ਹੀ ਵਿਆਹ ਸੀਗਾ। ਜੇਕਰ ਉਹਨੇ ਆਪਣੀ ਕੁੜੀ ਦੀ ਕਮਾਈ ਖਾਣੀ ਹੈ ਤਾਂ ਖਾਏ ਬਹਿ ਕੇ ਨੌਕਰੀ ਨਹੀਂ ਕਰਾਉਣੀ ਅਸੀਂ ਆਪਣੀ ਕੁੜੀ ਤੋਂ। ਬਹੁਤ ਭੀਖ ਮੰਗੀ ਕਿ ਪੜ੍ਹਨ ਦਿਓ। ਕੈਂਸਰ ਸਿਰਫ ਟੀਵੀ ਤੱਕ ਸੁਣਿਆ ਸੀਗਾ, ਸਿਰਫ ਫਿਲਮਾਂ ਤੱਕ ਸੀਮਿਤ ਦੇਖਿਆ ਸੀਗਾ, ਇਹ ਨਹੀਂ ਸੁਣਿਆ ਸੀਗਾ ਮੇਰੇ ਘਰ ਚੱਲ ਕੇ ਆ ਜਾਏਗਾ। ਜ਼ਿੰਦਗੀ ਔਰ ਗਿਆਨ ਦਾ ਰਿਸ਼ਤਾ ਬਹੁਤ ਹੀ ਅਟੁੱਟ ਹੈ। ਮੇਰੀ ਜ਼ਿੰਦਗੀ ਵਿੱਚ ਵੀ ਗਿਆਨ ਨੇ ਬਹੁਤ ਵੱਡਾ ਕੰਮ ਕੀਤਾ। ਅੱਜ ਜਿੱਥੇ ਤੱਕ ਮੈਂ ਹੈਗੀ ਹਾਂ ਸ਼ਾਇਦ ਨਾ ਹੋ ਪਾਉਂਦੀ। ਬਹੁਤ ਮਿਹਨਤ ਕੀਤੀ ਹੈ ਮੈਂ ਇੱਥੇ ਤੱਕ ਪਹੁੰਚਣ ਵਾਸਤੇ। ਮੈਨੂੰ ਯਾਦ ਹੈ ਜਦੋਂ ਛੋਟੀ ਜਿਹੀ ਹੁੰਦੀ ਸੀਗੀ ਸਕੂਲ ਜਾਣ ਲਈ ਇੱਕ ਡਰ ਜਿਹਾ ਲੱਗਦਾ ਸੀਗਾ। ਲੱਗਦਾ ਸੀਗਾ ਕਿ ਕਿਤੇ ਅੱਜ ਕੋਈ ਫਤਵਾ ਜਾਰੀ ਨਾ ਹੋ ਜਾਏ ਸਕੂਲ ਜਾਣ ਵਾਸਤੇ। ਕਿਤੇ ਇਹ ਨਾ ਕਹਿ ਦਿੱਤਾ ਜਾਏ ਅੱਜ ਘਰ ਬਹਿ ਜਾਓ, ਕੋਈ ਜ਼ਰੂਰਤ ਨਹੀਂ ਸਕੂਲ ਜਾਣ ਦੀ, ਪੜ੍ਹਾਈ ਕਰਕੇ ਕੋਈ ਵੱਡਾ ਕੰਮ ਨਹੀਂ ਕਰ ਲੈਣਾ ਤੁਸੀਂ। ਇੱਥੋਂ ਤੱਕ ਕਿ ਜਦੋਂ ਸਕੂਲ ਦੀ ਯੂਨੀਫਾਰਮ ਦੀ ਗੱਲ ਆਉਂਦੀ ਸੀਗੀ ਤਾਂ ਕਦੀ ਨਹੀਂ ਸੋਚਿਆ ਸੀਗਾ ਕਿ ਪ੍ਰੈਸ ਕਰਕੇ ਸਕੂਲ ਦੀ ਯੂਨੀਫਾਰਮ ਮਿਲੇ ਜਾਂ ਖਾਣ ਨੂੰ ਨਾਸ਼ਤਾ ਮਿਲੇ, ਚੁੱਪ ਕਰਕੇ ਜਿਵੇਂ ਹੋਣਾ ਸਕੂਲ ਚਲੇ ਜਾਣਾ। ਸਕਰਟ ਉੱਚੀ ਹੈ ਤਾਂ ਮੈਨੂੰ ਲੱਗਦਾ ਸ਼ਾਇਦ ਘਰੋਂ ਕੱਢ ਦਿੱਤਾ ਜਾਏਗਾ। ਇੱਕ ਅਜੀਬ ਜਿਹਾ ਡਰ ਸੀਗਾ ਪਰਿਵਾਰ ਵਾਲਿਆਂ ਤੋਂ। ਬੱਚੇ ਬਹੁਤ ਕਰੀਬ ਹੁੰਦੇ ਆਪਣੀ ਮਾਂ ਕੋਲ, ਪਰ ਮੈਨੂੰ ਇੱਕ ਅਜੀਬ ਜਿਹਾ ਡਰ ਸੀਗਾ ਕਿਤੇ ਅੱਜ ਮਾਂ ਇਹ ਨਾ ਕਹਿ ਦੇ ਕੋਈ ਲੋੜ ਨਹੀਂ ਹੈ ਸਕੂਲ ਜਾਣ ਦੀ। ਕਿਉਂਕਿ ਮੇਰੀ ਮਾਂ ਨੂੰ ਬਹੁਤ ਜ਼ਿਆਦਾ ਐਜੂਕੇਸ਼ਨ ਬਾਰੇ ਜਾਂ ਬਹੁਤ ਜ਼ਿਆਦਾ ਐਜੂਕੇਸ਼ਨ ਦੀ ਵੈਲਿਊ ਬਾਰੇ ਪਤਾ ਨਹੀਂ ਸੀਗਾ। ਉਹਨਾਂ ਨੂੰ ਲੱਗਦਾ ਸੀਗਾ ਕਿ ਜੇਕਰ ਕੁੜੀਆਂ ਘਰ ਵਿੱਚ ਰਹਿਣ ਤਾਂ ਉਹ ਜ਼ਿਆਦਾ ਸੇਫ ਔਰ ਜ਼ਿਆਦਾ ਠੀਕ ਰਹਿੰਦੀਆਂ ਨੇ, ਉਹਨਾਂ ਦੀ ਵਿਚਾਰ ਸ਼ਮਤਾ ਉੱਥੋਂ ਜ਼ਿਆਦਾ ਵੱਧਦੀ ਹੈ। ਪਰ ਮੈਂ ਸ਼ਾਇਦ ਉਸ ਤੋਂ ਬਹੁਤ ਪਾਰ ਦਾ ਸੋਚ ਕੇ ਬੈਠੀ ਸੀਗੀ। ਮੈਂ ਡਾਕਟਰ ਮਨੀਸ਼ਾ ਬਤਰਾ ਅੱਜ ਤੁਹਾਡੇ ਸਾਹਮਣੇ ਖਲੋਤੀ ਹਾਂ ਆਪਣੀ ਪੜ੍ਹਾਈ, ਐਜੂਕੇਸ਼ਨ ਔਰ ਸਾਰੀਆਂ ਚੀਜ਼ਾਂ ਦੇ ਆਧਾਰ 'ਤੇ। ਅੱਜ ਮੈਂ ਮਿਨਿਸਟਰੀ ਆਫ ਹੈਲਥ ਵਿੱਚ ਐਜ਼ ਆ ਪ੍ਰੋਫੈਸ਼ਨਲ ਲਿੰਗੁਇਸਟ ਕੰਮ ਕਰ ਰਹੀ ਹਾਂ। ਇਹ ਸਭ ਕੁਝ ਇੱਥੇ ਤੱਕ ਪਹੁੰਚਣਾ ਮੇਰੇ ਲਈ ਬਿਲਕੁਲ ਆਸਾਨ ਨਹੀਂ ਸੀਗਾ। ਅਗਰ ਅੱਜ ਮੇਰੀ ਜ਼ਿੰਦਗੀ ਵਿੱਚ ਕੋਈ ਬਦਲਾਵ ਲਿਆਇਆ ਹੈ ਜਾਂ ਕੋਈ ਬਦਲਾਵ ਆਇਆ ਹੈ ਤਾਂ ਸਿਰਫ ਔਰ ਸਿਰਫ ਐਜੂਕੇਸ਼ਨ ਦੇ ਬੇਸ 'ਤੇ ਆਇਆ ਹੈ। ਮੈਨੂੰ ਯਾਦ ਹੈ ਉਹ ਦਿਨ ਜਦੋਂ ਮੈਂ ਸਕੂਲ ਤੋਂ ਕਾਲਜ ਜਾਣ ਬਾਰੇ ਜਾਂ ਸਕੂਲ ਬਾਰੇ ਸੋਚਦੀ ਸੀਗੀ। ਮੇਰੀ ਮੰਮੀ ਨੂੰ ਤਾਂ ਸ਼ੁਰੂ ਤੋਂ ਹੀ ਸਕੂਲ ਦੀ ਐਜੂਕੇਸ਼ਨ ਤੋਂ ਬਹੁਤ ਜ਼ਿਆਦਾ ਲਗਾਵ ਨਹੀਂ ਸੀਗਾ, ਕਿਉਂਕਿ ਗੱਲ ਸਿਰਫ ਮਾਂ ਦੀ ਨਹੀਂ ਸੀਗੀ, ਗੱਲ ਮਾਂ ਦੇ ਪਿੱਛੇ ਇੱਕ ਬਹੁਤ ਵੱਡੀ ਵਿਚਾਰਧਾਰਾ ਦੀ ਸੀਗੀ। ਉਹ ਵਿਚਾਰਧਾਰਾ ਜਿਹੜੀ ਖਾਸ ਤੌਰ 'ਤੇ ਉਸਦੇ ਪੇਕਿਆਂ ਨਾਲ ਜੁੜੀ ਹੋਈ ਸੀਗੀ। ਬਸ ਸਿੱਧੀ ਸਿੱਧੀ ਗੱਲ ਸੀਗੀ, ਜੇਕਰ ਕੁੜੀ ਘਰ ਤੋਂ ਬਾਹਰ ਨਿਕਲ ਗਈ ਤਾਂ ਉਹ ਕੁੜੀ ਵਾਪਸ ਮੁੜ ਕੇ ਨਹੀਂ ਆਏਗੀ। 9 ਤੋਂ 10 ਸਾਲ ਦੀ ਉਮਰ ਹੋਈ, 5ਵੀਂ ਕਲਾਸ ਸੀਗੀ, ਪਾਪਾ ਦਾ ਐਕਸੀਡੈਂਟ ਹੋ ਗਿਆ, ਕੋਈ ਇਹੋ ਜਿਹੀ ਘਟਨਾ ਹੋ ਗਈ ਜਿਸ ਕਾਰਨ ਮੇਰੇ ਪਾਪਾ ਦੀ ਹਿੱਪ ਬੋਨ ਫ੍ਰੈਕਚਰ ਹੋ ਗਈ। ਉਹ ਹਮੇਸ਼ਾ ਲਈ ਅਪਾਹਜ ਜਿਹੇ ਹੋ ਗਏ। ਇੱਥੋਂ ਤੱਕ ਕਿ ਮੈਨੂੰ ਯਾਦ ਆਉਂਦਾ ਕਿ ਜਦੋਂ 5ਵੀਂ ਦਾ ਰਿਜ਼ਲਟ ਆਇਆ ਤਾਂ ਪੂਰੇ 2.5 ਮਹੀਨੇ ਹੋ ਗਏ ਸੀ ਆਪਣੇ ਪਾਪਾ ਨੂੰ ਦੇਖੇ ਹੋਏ। ਮੇਰੇ ਪਾਪਾ ਦੀ ਜਿਹੜੀ ਲੱਤ ਸੀਗੀ ਉਹ ਨਾ ਓਪਰੇਸ਼ਨ ਹੋਣ ਕਰਕੇ 4 ਇੰਚ ਛੋਟੀ ਹੋ ਗਈ। ਹੁਣ ਤਾਂ ਘਰ ਦੀ ਹਾਲਤ ਹੋਰ ਵੀ ਮਾੜੀ ਹੋ ਗਈ। ਅਸੀਂ ਛੋਟੇ ਛੋਟੇ 3 ਬੱਚੇ, ਮੇਰੇ 2 ਵੱਡੇ ਭਰਾ ਹੁੰਦੇ ਸੀਗੇ ਔਰ ਮੈਂ ਘਰੋਂ ਬਹੁਤ ਛੋਟੀ ਸੀਗੀ, ਬਿਲਕੁਲ ਇਹੋ ਜਿਹੇ ਹੋ ਗਏ ਕਿ ਫਾਦਰ ਹੁੰਦੇ ਹੋਏ ਵੀ ਅਸੀਂ ਬਿਲਕੁਲ ਅਨਾਥ ਵਰਗੇ ਹਾਂ, ਕਿਉਂਕਿ ਫਾਦਰ ਤਾਂ ਕੋਈ ਕੁਛ ਕਰ ਨਹੀਂ ਸਕਦੇ। ਹੁਣ ਜਿਹੜਾ ਗੁਨਾਹ ਸੀਗਾ ਉਹ ਸੀਗਾ ਕਿ ਮੈਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਸੀਗਾ, ਕਿਸੇ ਨਾ ਕਿਸੇ ਤਰੀਕੇ ਘਰ ਦਾ ਗੁਜ਼ਾਰਾ ਵੀ ਚਲਾਉਣਾ ਬਹੁਤ ਜ਼ਰੂਰੀ ਸੀਗਾ। ਇਸ ਦੌਰਾਨ ਦੋਵੇਂ ਛੋਟੇ ਭਰਾਵਾਂ ਨੇ ਮਿਲ ਕੇ ਰੇੜੀ ਲਗਾਉਣੀ ਸ਼ੁਰੂ ਕੀਤੀ। ਮੇਰੇ ਤੋਂ ਵੱਡੇ ਸੀਗੇ, ਮੈਂ ਉਹਨਾਂ ਨੂੰ ਜਦੋਂ ਦੇਖਦੀ ਸੀਗੀ ਤਾਂ ਮੈਨੂੰ ਲੱਗਦਾ ਸੀ ਕਿ ਕਾਸ਼ ਕੁਝ ਬਦਲਾਵ ਆ ਸਕਦਾ ਹੁੰਦਾ, ਪਰ ਅਜਿਹਾ ਬਿਲਕੁਲ ਵੀ ਨਹੀਂ ਹੋ ਪਾਇਆ। ਕਰਦੇ ਕਰਾਉਂਦੇ ਵਕਤ ਗੁਜ਼ਰਦਾ ਗਿਆ, ਘਰ ਵਿੱਚ ਬਹੁਤ ਬਹੁਤ ਮਾਲੀ ਹਾਲਤ ਖਰਾਬ ਹੁੰਦੀ ਗਈ। ਇੰਨਾ ਤੱਕ ਸੀਗਾ ਕਿ 1 ਕਿਲੋ ਆਟਾ ਘਰ ਵਿੱਚ ਨਹੀਂ ਹੁੰਦਾ ਸੀਗਾ। ਮੈਨੂੰ ਯਾਦ ਹੈ ਮੇਰੇ ਪੜੋਸ ਵਿੱਚ ਇੱਕ ਕੋਈ ਤਿੱਪਤੀ ਫੈਮਿਲੀ ਰਹਿੰਦੀ ਸੀਗੀ, ਅਸੀਂ ਉਹਨਾਂ ਤੋਂ ਪੈਸੇ ਲੈ ਕੇ ਆਟਾ ਖਰੀਦ ਕੇ ਲਿਆਉਂਦੇ ਸੀਗੇ। ਬਹੁਤ ਹਾਲਤ ਖਰਾਬ ਸੀਗੀ। ਜਿਵੇਂ ਤਿਵੇਂ ਕਰਕੇ 11ਵੀਂ ਕੀਤੀ। ਵੱਡੇ ਭਰਾ ਨੇ ਬੜਾ ਸਪੋਰਟ ਕੀਤਾ ਕਿ ਕੋਈ ਨਹੀਂ ਅਸੀਂ ਰੇੜੀ ਲਾਉਂਦੇ ਹਾਂ ਤਾਂ ਕੀ ਹੋਇਆ, ਤੂੰ ਪੜ੍ਹ। ਪਰ ਮਾਂ ਨੂੰ ਲੱਗਦਾ ਸੀਗਾ ਕਿਉਂ ਪੜ੍ਹਾਈ 'ਤੇ ਪੈਸਾ ਖਰਚ ਕਰਨਾ। ਹੈਰਾਨਗੀ ਦੀ ਗੱਲ ਤਾਂ ਉਸ ਦਿਨ ਹੁੰਦੀ ਹੈ ਜਿਸ ਦਿਨ 30 ਤਰੀਕ ਮਾਰਚ ਨੂੰ
ਮੇਰੇ ਵੱਡੇ ਭਰਾ ਦੀ ਡੈੱਥ ਹੋ ਜਾਂਦੀ ਹੈ ਔਰ 31 ਤਰੀਕ ਨੂੰ ਮੇਰਾ ਰਿਜ਼ਲਟ ਆਉਂਦਾ 11ਵੀਂ ਦਾ। ਉਹ ਇਹ ਤੱਕ ਦੇਖਣ ਲਈ ਨਹੀਂ ਬਚਿਆ ਕਿ ਮੇਰੀ ਭੈਣ 12ਵੀਂ 'ਚ ਚਲੀ ਗਈ। 12ਵੀਂ ਪਾਸ ਕੀਤੀ, ਬੜੀ ਖੁਸ਼ੀ ਸੀਗੀ ਕਿ ਚਲੋ ਕੋਈ ਗੱਲ ਨਹੀਂ, ਭਰਾ ਨਹੀਂ ਸਹੀ ਤਾਂ ਇੱਕ ਸੁਪਨਾ ਤਾਂ ਹੈ ਹੁੰਦਾ, ਉਹਨੂੰ ਪੂਰਾ ਕਰੂੰਗੀ। 12ਵੀਂ ਪਾਸ ਕਰਦੀ, ਘਰੋਂ ਫਤਵਾ ਜਾਰੀ ਹੋ ਜਾਂਦਾ, ਇੱਕ ਪੂਰੀ ਮੀਟਿੰਗ ਬੈਠਦੀ ਹੈ ਬਸ਼ਰ 'ਤੇ ਕਿ 12ਵੀਂ ਤੋਂ ਪੜ੍ਹਾਉਣਾ ਬਾਅਦ ਹੈ ਜਾਂ ਨਹੀਂ ਹੈ, ਅਤੇ ਇੱਕ ਫੰਮਨ ਜਾਰੀ ਹੁੰਦਾ ਕਿ ਨਹੀਂ ਜੀ ਨਹੀਂ ਪੜ੍ਹਾਉਣਾ। ਕਾਰਨ ਕੀ ਹੈ? ਇੱਕ ਤਾਂ ਕੁੜੀ ਘਰੋਂ ਬਾਹਰ ਨਿਕਲ ਜਾਏਗੀ ਅਤੇ ਦੂਜਾ ਘਰ ਦੀ ਮਾਲੀ ਹਾਲਤ ਠੀਕ ਨਹੀਂ ਹੈ, ਕੌਣ ਮਦਦ ਕਰੇਗਾ, ਕਿਵੇਂ ਕਰੇਗਾ? ਛੋੜੋ, ਪੜ੍ਹਾਉਣਾ ਇਹਨੂੰ ਛੱਡ ਦਿਉ, ਇਹ ਹੋ ਜਾਂਦਾ ਜੀ ਘਰ ਬੈਠ ਜਾਓ। ਨੰਬਰ ਅੱਛੇ ਸੀਗੇ, ਉਮੀਦ ਸੀਗੀ ਕਿ ਰੈਗੂਲਰ ਕਾਲਜ 'ਚ ਨੰਬਰ ਆ ਜਾਏਗਾ, ਪਰ ਨਹੀਂ ਹੋ ਪਾਇਆ, ਸਾਰੇ ਸੁਪਨੇ ਟੁੱਟ ਗਏ। ਹਾਲਤ ਇਹੋ ਜਿਹੀ ਹੋ ਗਈ ਕਿ ਘਰ ਦੀਆਂ ਦੀਵਾਰਾਂ ਨਾ ਕੱਟਣ ਨੂੰ ਦੌੜਦੀਆਂ ਸੀਗੀਆਂ। ਇਹ ਨਹੀਂ ਇਕੱਲਾਪਨ, ਇਹ ਸੀਗਾ ਕਿ ਕੁਛ ਕਰਕੇ ਦਿਖਾ, ਬਸ ਇੱਥੇ ਤੱਕ ਬੈਠਣਾ ਸੀਗਾ, ਬਸ 12ਵੀਂ ਪਾਸ ਕਰਨੀ ਸੀਗੀ। ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਹੋ ਪਾਇਆ, ਬਹੁਤ ਭੀਖ ਮੰਗੀ ਕਿ ਪੜ੍ਹਨ ਦਿਉ। ਅੰਤਿਮ ਤੌਰ 'ਤੇ ਇਹ ਕਿਹਾ ਜਾਂਦਾ ਹੈ ਜੀ ਪੜ੍ਹਨਾ ਹੈ ਤਾਂ ਜਾਂ ਤਾਂ ਕੋਰਸਪੋਂਡੈਂਸ ਸਟੱਡੀ ਕਰ ਲਓ, ਜਾਂ ਇਹੋ ਜਿਹਾ ਕੋਈ ਕਾਲਜ ਫੜ ਲਓ ਜਿਹੜਾ ਸੰਡੇ ਟੂ ਸੰਡੇ ਜਾਂ ਸੈਟਰਡੇ ਟੂ ਸੈਟਰਡੇ ਹੁੰਦਾ ਹੋਏ। ਮੈਂ ਨੋਨ ਕੋਲਜੇਟ ਵਿੱਚ ਐਡਮਿਸ਼ਨ ਲਿੱਤਾ, ਬੜੀ ਮਿਹਨਤ ਨਾਲ ਗ੍ਰੈਜੂਏਸ਼ਨ ਪੂਰੀ ਕਰ ਰਹੀ ਸੀਗੀ, ਤਾਂ ਮੈਨੂੰ ਲੱਗਦਾ ਸੀਗਾ ਕਿ ਐਵੇਂ ਤਾਂ ਪੋਸੀਬਲ ਨਹੀਂ ਹੈ, ਘਰ ਦੀ ਹਾਲਤ ਬਹੁਤ ਮਾੜੀ ਹੈ ਅਤੇ ਨਾਲ ਨਾਲ ਕੁਛ ਕੁਛ ਕਰਨਾ ਚਾਹੀਦਾ ਹੈ। ਮੈਂ ਟਿਊਸ਼ਨਸ ਪੜ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ। ਟਿਊਸ਼ਨਸ ਪੜ੍ਹਾਉਣ ਦੇ ਨਾਲ ਨਾਲ ਮੈਂ ਇੱਕ ਸਾਈਬਰ ਕੈਫੇ 'ਚ ਨੌਕਰੀ ਕਰ ਲਿੱਤੀ, ਜਿੱਥੇ ਮੇਰੀ ਸੈਲਰੀ ਸਿਰਫ ਔਰ ਸਿਰਫ 2 ਤੋਂ 2500 ਲਗਭਗ ਪੱਕੀ ਹੋਈ। ਘਰ ਆ ਕੇ ਜਦੋਂ ਇਹ ਗੱਲ ਦੱਸੀ ਕਿ ਮੈਨੂੰ ਨੌਕਰੀ ਮਿਲ ਗਈ ਹੈ, ਬੜੀ ਖੁਸ਼ੀ ਦੀ ਗੱਲ ਸੀ ਮੇਰੇ ਲਈ। ਤਾਂ ਘਰ ਆ ਕੇ ਜਦੋਂ ਮਾਂ ਨੂੰ ਦੱਸਿਆ ਤਾਂ ਪਹਿਲੇ ਤਾਂ ਮਾਂ ਦਾ ਜਵਾਬ ਹੁੰਦਾ ਕੋਈ ਲੋੜ ਨਹੀਂ ਹੈ ਨੌਕਰੀ ਕਰਨ ਦੀ। ਬਾਈ ਚਾਂਸ ਰਿਸ਼ਤੇ ਵਿੱਚ ਮਾਮਾ ਜੀ ਮਿਲ ਜਾਂਦੇ ਹੈ, ਪੁੱਛਦੇ ਹੈ ਕਿ ਕੀ ਗੱਲ, ਨੌਕਰੀ ਜੁਆਇਨ ਕੀਤੀ ਹੈ ਲੱਗਦਾ ਹੈ। ਮੈਂ ਕਿਹਾ ਜੀ ਹਾਂਜੀ, ਜਾ ਕੇ ਕਹਿ ਦੀ ਆਪਣੀ ਮਾਂ ਨੂੰ ਅੱਜ ਤੋਂ ਉਹਦਾ ਭਰਾ ਘਰ ਨਹੀਂ ਆਏਗਾ, ਜੇਕਰ ਉਹਨੇ ਆਪਣੀ ਕੁੜੀ ਦੀ ਕਮਾਈ ਖਾਣੀ ਹੈ ਤਾਂ ਖਾਏ ਬਹਿ ਕੇ, ਨੌਕਰੀ ਨਹੀਂ ਕਰਾਉਣੀ ਅਸੀਂ ਆਪਣੀ ਕੁੜੀ ਤੋਂ। ਇਹ ਗੱਲ ਜਿਵੇਂ ਮਾਂ ਕੋਲ ਪਹੁੰਚਦੀ ਹੈ ਤਾਂ ਮਾਂ ਕਹਿੰਦੀ ਜੀ ਘਰ ਨੌਕਰੀ ਛੱਡ ਦਿਉ, ਕੋਈ ਲੋੜ ਨਹੀਂ ਹੈ ਨੌਕਰੀ ਕਰਨ ਦੀ, ਕੀ ਕਰ ਰਿਹਾ ਘਰ ਬੈਠੋ, ਕੋਈ ਜ਼ਰੂਰਤ ਨਹੀਂ ਘਰੋਂ ਬਾਹਰ ਨਿਕਲਣ ਦੀ, ਪੜ੍ਹਾ ਰਹੇ ਹੋ ਨਾ ਟਿਊਸ਼ਨ ਬਹੁਤ ਹੈਗਾ, ਪੈਦਾ ਹੀ ਕਿਉਂ ਕੀਤਾ ਸੀਗਾ ਜੇ ਪੜ੍ਹਾਉਣਾ ਨਹੀਂ ਸੀਗਾ। ਸੈਲਰੀ ਲਿਆ ਕੇ ਦਿੱਤੀ, ਨਹੀਂ ਲਿੱਤੀ, ਕਿਉਂਕਿ ਉਹਨਾਂ ਲਈ ਉਹ ਕਮਾਈ ਨਹੀਂ ਸੀ ਜੋ ਉਹ ਚਾਹੁੰਦੇ ਸੀਗੇ, ਇਹ ਤਾਂ ਉਹ ਕਮਾਈ ਸੀਗੀ ਜੋ ਉਹਨਾਂ ਦੀ ਮਨਾਹੀ ਤੋਂ ਪਾਰ ਜਾ ਕੇ ਮਿਲਣ ਵਾਲੀ ਕਮਾਈ ਸੀਗੀ। ਪਾਣੀ ਵੀ ਨਹੀਂ ਪੁੱਛਿਆ ਜਾਂਦਾ ਸੀਗਾ ਘਰ, ਕਿਉਂਕਿ ਗੁਨਾਹਗਾਰ ਸੀ ਮੈਂ, ਨੌਕਰੀ 'ਚੋਂ ਕਰ ਰਹੀ ਸੀਗੀ। ਪੂਰੇ 2 ਮਹੀਨੇ ਰੋਟੀ ਪਾਣੀ ਬਿਲਕੁਲ ਬੰਦ ਹੋ ਗਿਆ, ਪਰ ਹਿੰਮਤ ਨਹੀਂ ਹਾਰੀ, ਲੱਗਿਆ ਅੱਗੇ ਤਾਂ ਕਰਨਾ ਹੀ ਹੈ ਆਪਣੇ ਆਪ ਨੂੰ। ਕਿਸੇ ਨਾ ਕਿਸੇ ਤਰੀਕੇ ਗ੍ਰੈਜੂਏਸ਼ਨ ਕੰਪਲੀਟ ਕੀਤੀ, ਪੋਸਟ ਗ੍ਰੈਜੂਏਸ਼ਨ ਤੱਕ ਪਹੁੰਚੀ, ਬਹੁਤ ਮਿਹਨਤ ਕੀਤੀ, ਟਿਊਸ਼ਨਸ ਪੜ੍ਹਾਏ, ਛੋਟੀਆਂ ਛੋਟੀਆਂ ਨੌਕਰੀਆਂ ਕੀਤੀਆਂ, ਜੋ ਘਰ ਤੋਂ ਵਿਹਾਰ ਮਿਲਿਆ ਉਸਨੂੰ ਐਕਸੈਪਟ ਕੀਤਾ। ਇਹ ਨਹੀਂ ਸੋਚਿਆ ਕਿ ਇਹ ਮੈਨੂੰ ਰੋਟੀ ਪਾਣੀ ਨਹੀਂ ਦੇਣਗੇ ਤਾਂ ਮੈਂ ਮਰ ਜਾਊਂਗੀ, ਜਾਂ ਇਹ ਮੈਨੂੰ ਕੁਛ ਕਹਿਣਗੇ ਤਾਂ ਮੈਂ ਸਮਝ ਨਹੀਂ ਪਾਊਂਗੀ। ਮੈਂ ਸਭ ਸਮਝਦੇ ਹੋਏ ਬਸ ਆਪਣੇ ਆਪ ਨੂੰ ਅੱਗੇ ਵਧਾਇਆ, ਕਿਉਂਕਿ ਇੱਕ ਜਨੂਨ ਸੀਗਾ, ਇੱਕ ਪੈਸ਼ਨ ਸੀਗਾ ਕਿ ਪੜ੍ਹਨਾ ਹੈ ਔਰ ਅੱਗੇ ਜਾ ਕੇ ਕੁਛ ਕਰਨਾ ਹੈ। ਬਸ ਮਨ ਵਿੱਚ ਇੱਕੋ ਗੱਲ ਹਮੇਸ਼ਾ ਮੇਰੇ ਕੰਮ ਕਰਦੀ ਸੀਗੀ ਕਿ ਕਬੀਰਾ ਜਬ ਹਮ ਆਏ ਥੇ, ਜਗ ਹਸਾ ਹਮ ਰੋਏ ਥੇ, ਐਸੀ ਕਰਨੀ ਕਰ ਚਲੇ ਹਮ ਹਸੇ ਜਗ ਰੋਇਆ ਥਾ। ਇਹ ਲਾਈਨਾਂ ਮੇਰੇ ਦਿਮਾਗ ਵਿੱਚ ਸ਼ੁਰੂ ਤੋਂ ਕੰਮ ਕਰਦੀਆਂ ਸੀਗੀਆਂ। ਕਿਤੇ ਨਾ ਕਿਤੇ ਪਾਪਾ ਦਾ ਸਪੋਰਟ ਮਿਲਿਆ, ਜਿਵੇਂ ਹੀ MA ਕੰਪਲੀਟ ਹੋਈ ਹੁਣ ਮਾਂ ਨੂੰ ਇੱਕ ਨਵਾਂ ਜੋਸ਼ ਸੀਗਾ ਵਿਆਹ ਕਰਾਉਣਾ, ਕਿਉਂਕਿ ਉਹਨਾਂ ਲਈ ਤਾਂ ਹਮੇਸ਼ਾ ਤੋਂ ਕੁੜੀ ਦੀ ਐਗਜ਼ਿਸਟੈਂਸ ਦਾ ਮਤਲਬ ਹੀ ਵਿਆਹ ਸੀਗਾ। ਮਾਂ ਨੇ ਆਪਣੀ ਰਿਸ਼ਤੇਦਾਰੀ ਵਿੱਚ ਕੋਈ ਮੁੰਡਾ ਲੱਭਿਆ, ਮਾਮਾ ਨੇ ਬਹੁਤ ਸਪੋਰਟ ਕੀਤਾ ਮਾਂ ਨੂੰ ਕਿ ਚਲੋ ਹੁਣ ਬਹੁਤ ਹੋ ਗਈ ਪੜ੍ਹਾਈ, ਹੁਣ ਵਿਆਹ ਕਰਨਾ ਇਹਦਾ। ਪਾਪਾ ਨੇ ਪੁੱਛਿਆ ਕਰਨਾ ਹੈ ਬੇਟਾ ਵਿਆਹ ਜਾਂ ਪੜ੍ਹਾਈ ਕਰਨੀ ਹੈ, ਕਿਉਂਕਿ ਉਹਨਾਂ ਨੂੰ ਇਹ ਸੀਗਾ ਕਿ ਮੇਰੀ ਕੁੜੀ ਸਹੀ ਰਾਹ 'ਤੇ ਜਾ ਰਹੀ ਹੈ। ਮੈਂ ਕਿਹਾ ਪਾਪਾ ਪੜ੍ਹਾਈ ਕਰਨੀ ਹੈ, ਵਿਆਹ ਕੋਈ ਲੋੜ ਨਹੀਂ ਹੈ ਹਾਲੇ ਕਰਨ ਲਈ। ਉਹਨਾਂ ਨੂੰ ਇਸ ਗੱਲ ਦਾ ਨਹੀਂ ਸੀਗਾ, ਉਹਨਾਂ ਨੂੰ ਕਹਿੰਦੇ ਕਿ ਮੇਰੀ ਕੁੜੀ ਪੜ੍ਹ ਲਿਖ ਜਾਏ, ਮੈਂ ਖੁਦ ਤਾਂ ਪਾਹੀ ਜਾਂ, ਮੁੰਡੇ ਮੇਰੇ ਵਿਚਾਰੇ ਛੋਟਾ ਮੋਟਾ ਕੰਮ ਕਰਦੇ ਹੈ। ਪਾਪਾ ਨੇ ਮਨਾ ਕਰ ਦਿੱਤਾ। ਹੁਣ ਮਾਂ ਇਸ ਤੋਂ ਬਹੁਤ ਜ਼ਿਆਦਾ ਵਿਦਰੋਹ ਵਿੱਚ ਚਲੀ ਗਈ, ਹਾਂ ਹਾਂ ਇਹ ਵਿਆਹ ਕਿਉਂ ਨਹੀਂ ਕਰਵਾ ਰਹੀ ਔਰ ਪੜ੍ਹਾਈ ਕਿਵੇਂ ਕਰ ਰਹੀ ਹੈ। ਇਹਨਾਂ ਸਾਰਿਆਂ ਦੌਰਾਨ ਭਰਾ ਤਾਂ ਪਹਿਲੇ ਹੀ ਜਾ ਚੁੱਕਿਆ ਸੀਗਾ, ਪਾਪਾ
ਬਿਮਾਰ ਰਹਿਣ ਲੱਗ ਗਏ। ਛੋਟੇ ਭਰਾ ਦਾ ਵਿਆਹ ਕਰ ਦਿੱਤਾ ਗਿਆ। ਪਾਪਾ ਦੀ ਬਿਮਾਰੀ ਇਹੋ ਵਾਲੀ ਹਾਲਤ ਵਿੱਚ ਵੱਧ ਗਈ ਕਿ ਜਿਸ ਦਿਨ ਮੈਂ ਐਮਫਿਲ ਦਾ ਐਡਮਿਸ਼ਨ ਲੈਣੀ ਆ ਉਸ ਦਿਨ ਮੇਰੇ ਪਾਪਾ ਦੀ ਵੀ ਡੈਥ ਹੋ ਜਾਂਦੀ। ਹੁਣ ਜਿਹੜੀ ਇੱਕ ਰੀੜ੍ਹ ਦੀ ਹੱਡੀ ਮੇਰੇ ਪਿੱਛੇ ਕੰਮ ਕਰ ਰਹੀ ਸੀ, ਜਿਹੜੇ ਮੈਨੂੰ ਮਜ਼ਬੂਤੀ ਪ੍ਰਦਾਨ ਕਰ ਰਹੀ ਸੀ, ਜਿਹੜੇ ਮੈਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਰਹੀ ਸੀ, ਉਹ ਟੁੱਟ ਗਈ। ਸਮਝ ਨਹੀਂ ਆ ਰਿਹਾ ਸੀ ਹੁਣ ਕਿਵੇਂ ਕਰੂੰ। ਘਰ ਦੀ ਹਾਲਤ ਬਹੁਤ ਮਾੜੀ ਤੋਂ ਮਾੜੀ ਹੋ ਗਈ। ਭਰਾ ਨੇ ਕਿਸੇ ਤਰ੍ਹਾਂ ਜਿਹੜੀ ਰੇੜੀ ਦਾ ਕੰਮ ਕਰਦਾ ਸੀਗਾ, ਜਿੱਥੇ ਜੂਸ ਵੂਸ ਵੇਚਦਾ ਸੀਗਾ, ਜੋ ਮੇਰੇ ਤੋਂ ਵੱਡਾ ਸੀਗਾ, ਉਸਨੇ ਕਿਸੇ ਤਰੀਕੇ ਨਾਲ ਇੱਕ ਦੁਕਾਨ ਲਿੱਤੀ, ਉਸ ਵਿੱਚ ਸਮਾਨ ਪਾਇਆ ਅਤੇ ਕੰਮ ਥੋੜ੍ਹਾ ਜਿਹਾ ਅੱਗੇ ਵਧਣਾ ਸ਼ੁਰੂ ਹੋਇਆ। ਪਰ ਮੇਰੇ ਵਿੱਚ ਪੜ੍ਹਾਈ ਦਾ ਜਨੂੰਨ ਕਦੀ ਵੀ ਖਤਮ ਨਾ ਹੋ ਪਾਇਆ। ਬਸ ਇੱਕ ਸੀਗਾ ਕਿ ਪੜ੍ਹਾਈ ਕਰਨੀ ਹੈ, ਅੱਗੇ ਜਾਣਾ ਹੈ। ਐਮਫਿਲ ਪੂਰੀ ਕਰ ਲਿੱਤੀ, ਅੱਛੇ ਨੰਬਰ ਆਏ। ਖੁਸ਼ੀ ਹੋਈ ਕਿ ਅੱਜ ਵੱਡੇ ਭਰਾ ਦਾ ਸੁਪਨਾ, ਪਿਤਾ ਦਾ ਸੁਪਨਾ ਪੂਰਾ ਕੀਤਾ ਹੈ, PhD ਵਿੱਚ ਐਡਮਿਸ਼ਨ ਲੈ ਲਿੱਤਾ। ਪਰ ਪਤਾ ਨਹੀਂ ਸੀਗਾ ਕਿ ਜਿਹੜਾ ਇਹ PhD ਵਿੱਚ ਐਡਮਿਸ਼ਨ ਹੈ, ਇਹ ਜ਼ਿੰਦਗੀ ਨੂੰ ਹੋਰ ਅੱਗੇ ਕਿਸੇ ਸਟਰਗਲ ਦੇ ਨੇੜੇ ਲੈ ਕੇ ਚਲਾ ਜਾਏਗਾ। ਜਿਵੇਂ ਐਡਮਿਸ਼ਨ ਲਿੱਤਾ, ਇੱਕ ਨੌਕਰੀ ਮਿਲ ਗਈ, ਨਾਲ ਨਾਲ ਨੌਕਰੀ ਜੁਆਇਨ ਕੀਤੀ, ਦਿੱਲੀ ਮਾਈਨੋਰਟੀ ਕਮਿਸ਼ਨ ਵਰਗੇ ਵੱਡੇ ਡਿਪਾਰਟਮੈਂਟ ਵਿੱਚ ਕੰਮ ਕਰਨ ਨੂੰ ਮਿਲ ਗਿਆ। ਪਰ ਨਹੀਂ ਪਤਾ ਸੀਗਾ ਜ਼ਿੰਦਗੀ ਕਿਸ ਮੋੜ ਵੱਲ ਲੈ ਕੇ ਜਾ ਰਹੀ ਹੈ। PhD ਦਾ ਕੰਮ ਚੱਲ ਰਿਹਾ ਸੀਗਾ, ਸਡਨਲੀ ਇੱਕ ਦਿਨ ਪਤਾ ਚੱਲਦਾ ਕਿ ਭਰਾ ਨੂੰ ਕੈਂਸਰ ਹੋ ਗਿਆ। ਕੁਛ ਸਮਝ ਨਹੀਂ ਆ ਰਿਹਾ ਸੀਗਾ। ਕੈਂਸਰ ਸਿਰਫ TV ਤੱਕ ਸੁਣਿਆ ਸੀਗਾ, ਸਿਰਫ ਫਿਲਮਾਂ ਤੱਕ ਸੀਮਿਤ ਦੇਖਿਆ ਸੀਗਾ, ਇਹ ਨਹੀਂ ਸੁਣਿਆ ਸੀਗਾ ਮੇਰੇ ਘਰ ਚੱਲ ਕੇ ਆ ਜਾਏਗਾ। ਪਹਿਲੇ ਹੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀਗੀ। ਹੁਣ ਜਦੋਂ ਉਹਦੀ ਕੈਂਸਰ ਦੇ ਟ੍ਰੀਟਮੈਂਟ ਦੀ ਗੱਲ ਆਉਂਦੀ ਹੈ ਤਾਂ ਸਮਝ ਨਹੀਂ ਆਉਂਦਾ ਉਹਦਾ ਟ੍ਰੀਟਮੈਂਟ ਕਿੱਥੋਂ ਤੋਂ ਸ਼ੁਰੂ ਕੀਤਾ ਜਾਏ। ਐਟ ਲਾਸਟ ਟ੍ਰੀਟਮੈਂਟ ਕਰਵਾਉਣਾ ਸ਼ੁਰੂ ਕੀਤਾ, ਪਤਾ ਲੱਗਦਾ ਹੈ ਉਹਨੂੰ ਇੱਕ ਕੈਂਸਰ ਦੇ ਨਾਲ ਨਾਲ ਦੂਜਾ ਕੈਂਸਰ ਵੀ ਹੋ ਗਿਆ ਨਾਲ ਨਾਲ। ਬਹੁਤ ਕੋਸ਼ਿਸ਼ ਕੀਤੀ ਗਈ ਪਰ ਮੈਂ ਆਪਣੇ ਭਰਾ ਨੂੰ ਬਚਾ ਨਹੀਂ ਪਾਈ, PhD ਵਿੱਚ ਹੀ ਰਹਿ ਗਈ। ਹੁਣ ਜਿਹੜੀ ਮਾਂ ਇਹ ਸੋਚਦੀ ਸੀਗੀ ਨਾ ਕਿ ਪੜ੍ਹਾਈ ਦੀ ਕੋਈ ਵੈਲਿਊ ਨਹੀਂ ਹੁੰਦੀ ਜਾਂ ਪੜ੍ਹਾਈ ਕਿਸੇ ਕੰਮ ਨਹੀਂ ਆਉਂਦੀ, ਉਸ ਮਾਂ ਨੂੰ ਸਮਝ ਆਇਆ ਕਿ ਪੜ੍ਹਾਈ ਕੀ ਹੁੰਦੀ ਹੈ। ਜਿਹੜੇ ਮਾਮੇ ਨੇ ਕਿਹਾ ਸੀਗਾ ਕਿ ਨੌਕਰੀ ਕਰੋਗੇ ਨਾ ਤਾਂ ਘਰ ਨਹੀਂ ਵੜੂੰਗਾ, ਉਸ ਮਾਮੇ ਨੇ ਹੱਥ ਜੋੜ ਕੇ ਮਾਫੀ ਮੰਗੀ, ਕਿਹਾ ਕਿ ਬੇਟਾ ਬਹੁਤ ਮਾਲੀ ਹਾਲਤ ਚੰਗੀ ਸੀ ਨਾ ਮੇਰੀ, ਬਹੁਤ ਪੈਸਾ ਸੀ ਨਾ ਮੇਰੇ ਕੋਲ, ਦੇਖ ਮੇਰਾ ਪੈਸਾ ਕੰਮ ਨਹੀਂ ਆਇਆ। ਜਿਸ ਇਲਾਜ ਨੂੰ ਤੂੰ ਇੰਨੀ ਮੁਸ਼ਕਿਲ ਨਾਲ ਖੁਦ ਆਪਣੇ ਹਿੰਮਤ ਨਾਲ ਕਰਵਾ ਰਹੀ ਹੈ, ਉਹ ਇਲਾਜ ਮੇਰਾ ਪੈਸਾ ਨਹੀਂ ਕਰਾ ਪਾਇਆ। ਜਿਸ ਮਾਂ ਨੂੰ ਇਹ ਲੱਗਦਾ ਸੀਗਾ ਨਾ ਕਿ ਹੁਣ ਪੜ੍ਹਾਈ ਦੀ ਕੋਈ ਵੈਲਿਊ ਨਹੀਂ ਹੈ, ਹੁਣ ਕਿਸੇ ਕੰਮ ਦੀ ਪੜ੍ਹਾਈ ਨਹੀਂ ਹੈ, ਉਸ ਮਾਂ ਨੂੰ ਇਹ ਗੱਲ ਸਮਝ ਆਈ ਕਿ ਪੜ੍ਹਾਈ ਬਹੁਤ ਕੁਝ ਕਰਾ ਸਕਦੀ ਹੈ। ਭਰਾ ਆਪਣਾ ਅੰਤਿਮ ਸਾਹਾਂ ਲੈ ਰਿਹਾ ਸੀਗਾ, ਅੰਤਿਮ ਸਾਹਾਂ ਵਿੱਚ ਉਹ ਇੱਕੋ ਗੱਲ ਕਹਿੰਦਾ ਹੈ ਕਿ ਮੈਂ ਜਾ ਰਿਹਾ ਵਾਂ, ਮੇਰੇ ਬੱਚੇ ਨੂੰ ਆਪਣੇ ਕੋਲ ਰੱਖੀ, ਜਾਂ ਤਾਂ ਤੂੰ ਸਾਂਭੀ ਜਾਂ ਮੇਰੀ ਮਾਂ ਸਾਂਭੇਗੀ, ਨਹੀਂ ਤਾਂ ਉਹ ਛੋਟੇ ਜਿਹੇ ਬੱਚੇ ਨੂੰ, 1 ਸਾਲ ਦੇ ਬੱਚੇ ਨੂੰ ਅਨਾਥ ਆਸ਼ਰਮ ਵਿੱਚ ਦੇ ਦੇਣਾ। ਗੱਲ ਸਮਝ ਨਹੀਂ ਆ ਰਹੀ ਸੀ, ਅਚਾਨਕ ਭਰਾ ਦੀ ਡੈਥ ਹੋ ਜਾਂਦੀ ਹੈ। PhD ਤਾਂ ਬਹੁਤ ਦੂਰ ਦੀ ਗੱਲ ਹੈ, ਸਭ ਕੁਛ ਵਿੱਚ ਰਹਿ ਜਾਂਦਾ ਹੈ, ਘਰ ਵਿੱਚ ਸਾਰੇ ਚਲੇ ਜਾਣਾ, ਲਾਸਟ ਵਿੱਚ ਇੱਕ ਮਾਂ, ਇੱਕ ਮੈਂ ਔਰ ਇੱਕ ਨਿੱਕਾ ਜਿਹਾ ਬੱਚਾ ਰਹਿ ਜਾਣਾ। ਅੰਤਿਮ ਤੌਰ 'ਤੇ ਮਾਂ ਹੀ ਕਹਿੰਦੀ ਹੈ ਕਿ ਤੂੰ ਇਹ ਕੰਮ ਕਰ, ਨੌਕਰੀ ਛੱਡ ਦੇ, ਅਸੀਂ ਜਿਵੇਂ ਤਿਵੇਂ ਹੋਏਗਾ ਗੁਜ਼ਾਰਾ ਕਰ ਲਾਂਗੇ, ਤੂੰ ਆਪਣੀ ਪੜ੍ਹਾਈ ਪੂਰੀ ਕਰ ਲੈ, ਤੂੰ ਆਪਣੀ PhD ਪੂਰੀ ਕਰ ਲੈ। ਉਹ ਮਾਂ ਜਿਹੜੀ ਸਕੂਲ ਵਿੱਚ ਜਾਣ ਵਾਸਤੇ ਮਨਾ ਕਰ ਰਹੀ ਸੀਗੀ, ਉਹ ਮਾਂ ਜਿਸ ਲਈ ਗ੍ਰੈਜੂਏਸ਼ਨ ਕਰਨਾ, ਪੋਸਟ ਗ੍ਰੈਜੂਏਸ਼ਨ ਕਰਨ ਤੋਂ ਬਿਹਤਰ ਸੀਗਾ ਕਿ ਵਿਆਹ ਕਰ ਲੈਣਾ, ਉਹ ਮਾਂ ਅੱਜ ਮੈਨੂੰ ਇੱਕ ਸੰਵੇਦਨਾ ਦਿੰਦੀ ਹੈ, ਇੱਕ ਤਾਕਤ ਦਿੰਦੀ ਹੈ ਕਿ ਤੂੰ PhD ਕੰਪਲੀਟ ਕਰ। ਤੇਰੀ ਪੜ੍ਹਾਈ ਸ਼ਾਇਦ ਬਹੁਤ ਕੁਛ ਬਦਲ ਦੇਗੀ, ਤੇਰੀ ਪੜ੍ਹਾਈ ਸ਼ਾਇਦ ਵਕਤ ਬਦਲ ਦੇਗੀ ਸਾਡਾ। ਮੈਨੂੰ ਹਿੰਮਤ ਆਈ, ਮੈਂ ਕਿਸੇ ਤਰੀਕੇ 'ਚ ਜੋ PhD 4-5 ਸਾਲ 'ਚ ਕਰਨੀ ਸੀ ਉਹ 8 ਮਹੀਨਿਆਂ 'ਚ ਕੰਪਲੀਟ ਕੀਤੀ। ਹੁਣ PhD ਤਾਂ ਹੋ ਗਈ, ਜਿਹੜੀ PhD ਨੂੰ ਕੰਪਲੀਟ ਕਰਨ ਦਾ ਫਾਈਨਲ ਪ੍ਰੋਸੈਸ ਹੁੰਦਾ ਉਸਨੂੰ ਕਿਵੇਂ ਪੂਰਾ ਕਰਾਂ? ਉਸਨੂੰ ਪੂਰਾ ਕਰਨ ਵਾਸਤੇ ਤਾਂ ਪੈਸੇ ਚਾਹੀਦੇ ਸੀਗੇ, ਥੀਸਿਸ ਨੂੰ ਵਾਈਂਡ ਅਪ ਕਰਾਉਣ ਵਾਸਤੇ ਵੀ ਤਾਂ ਪੈਸੇ ਚਾਹੀਦੇ ਹੁੰਦੇ ਆ ਨਾ, ਆਪਣੀ PhD ਦੀ ਫੀਸ ਵੀ ਤਾਂ ਜਮ੍ਹਾਂ ਕਰਾਉਣੀ ਸੀ, ਉਹ ਕਿੱਥੋਂ ਲਿਆਂਦੀ? ਕਿਉਂਕਿ ਪੈਸਾ ਤਾਂ ਮੈਂ ਸਾਰਾ ਭਰਾ ਦੀ ਇਲਾਜ ਵਿੱਚ ਖਰਚ ਕਰ ਚੁੱਕੀ ਸੀ, ਪੈਸਾ ਤਾਂ ਸੀਗਾ ਨਹੀਂ, ਕਿੱਥੋਂ ਲਿਆਊਂ ਉਹ ਪੈਸਾ? ਮੇਰੀ ਮਾਂ ਨੇ ਆਪਣੇ ਕੰਨ ਦੀਆਂ ਵਾਲੀਆਂ ਗਿਰਵੀ ਰੱਖ ਕੇ ਮੈਨੂੰ ਪੈਸੇ ਦਿੱਤੇ ਕਿ ਇਹ ਤੂੰ ਆਪਣੇ PhD ਦੇ ਥੀਸਿਸ ਨੂੰ ਸਬਮਿਟ ਕਰਾ। ਅਤੇ ਆਖਿਰਕਾਰ ਉਹ ਦਿਨ ਆਇਆ ਜਦੋਂ ਮੈਂ ਮਨੀਸ਼ਾ ਤੋਂ ਡਾਕਟਰ ਮਨੀਸ਼ਾ ਬਤਰਾ ਬਣੀ।
ਇਨਾਮ ਮੈਂ ਐਵੇਂ ਨਹੀਂ ਕਮਾਇਆ, ਇਸ ਨਾਮ ਦੇ ਪਿੱਛੇ ਇੱਕ ਬਹੁਤ ਵੱਡੀ ਸਟਰਗਲ ਕੀਤੀ ਹੈ। ਮੈਂ ਅੱਜ ਆਪਣੇ ਸਟੂਡੈਂਟਸ ਨੂੰ ਵੀ ਇਹੀ ਗੱਲ ਕਹਿੰਦੀ ਹਾਂ ਕਿ ਤੁਸੀਂ ਹਾਰੋ ਨਾ, ਪੜ੍ਹੋ। ਪੜ੍ਹਾਈ ਬਹੁਤ ਕੁਛ ਦਿੰਦੀ ਹੈ, ਗਿਆਨ ਬਹੁਤ ਕੁਛ ਲੈ ਕੇ ਜਾਂਦਾ ਹੈ। ਅੱਜ ਮੈਂ ਜੋ ਕੁਛ ਹਾਂ ਆਪਣੀ ਪੜ੍ਹਾਈ, ਆਪਣੀ ਮਿਹਨਤ ਔਰ ਆਪਣੇ ਸਟਰਗਲ ਕਰਕੇ ਹਾਂ, ਅਤੇ ਅੱਜ ਮੈਂ ਸਾਰਿਆਂ ਨੂੰ ਇਹ ਗੱਲ ਕਹਿੰਦੀ ਹਾਂ ਕਿ ਤੁਸੀਂ ਸੋਚੋਗੇ ਕਿ ਪੜ੍ਹਾਈ ਕੁਝ ਕੰਮ ਨਹੀਂ ਕਰਦੀ, ਤੁਸੀਂ ਆਪਣੇ ਆਪ ਨੂੰ ਕਦੀ ਕਦੀ ਬਹੁਤ ਹੀ ਡਾਊਨ ਫੀਲ ਕਰਦੇ ਹੋਣੇ ਹੋ, ਪਰ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਜਿਹੜਾ ਗਿਆਨ ਹੁੰਦਾ ਨਾ, ਉਹ ਜ਼ਿੰਦਗੀ ਦੇ ਹਰ ਪੱਖ ਵਿੱਚ ਤੁਹਾਨੂੰ ਕਾਇਮ ਕਰਦਾ। ਜਿਸ ਸਮਾਜ ਤੋਂ ਡਰ ਕੇ ਮੇਰੀ ਮਾਂ ਕੰਮ ਕਰਦੀ ਸੀ ਨਾ ਕਿ ਨਹੀਂ ਪੜ੍ਹਨਾ ਜਾਂ ਨਹੀਂ ਕਰਨਾ, ਅੱਜ ਉਹ ਸਮਾਜ ਮੇਰੇ ਘਰ ਆਟਾ ਪਾਣ ਨਹੀਂ ਆਉਂਦਾ। ਅੱਜ ਮੇਰੀ ਪੜ੍ਹਾਈ ਮੇਰੇ ਘਰ ਆਟਾ ਪਾਣ ਆਉਂਦੀ ਹੈ। ਅੱਜ ਮੇਰੇ ਘਰ ਵਿੱਚ ਰਾਸ਼ਨ, ਮੇਰੀ ਪੜ੍ਹਾਈ, ਮੇਰੀ ਐਗਜ਼ਿਸਟੈਂਸ, ਮੇਰਾ ਸੰਘਰਸ਼ ਲੈ ਕੇ ਆਉਂਦਾ, ਉਹ ਸਮਾਜ ਲੈ ਕੇ ਨਹੀਂ ਆਉਂਦਾ। ਅਤੇ ਮੇਰੀ ਸਭ ਨੂੰ ਇਹ ਗੁਜ਼ਾਰਿਸ਼ ਹੈ ਕਿ ਆਪਣੀਆਂ ਧੀਆਂ ਨੂੰ ਪੈਦਾ ਕਰਨ ਦੇ ਨਾਲ ਨਾਲ ਆਪਣੀਆਂ ਧੀਆਂ ਨੂੰ ਪੜ੍ਹਾਈ ਦਿਉ, ਸਿੱਖਿਆ ਦਿਉ। ਬੇਟੀ ਨੂੰ ਸਿੱਖਿਆ ਦੇਣਾ ਖਾਸ ਤੌਰ 'ਤੇ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਉਹ ਇੱਕ ਜਨਰੇਸ਼ਨ ਨੂੰ ਕ੍ਰੀਏਟ ਨਹੀਂ ਕਰਦੀ, ਉਹ ਬਹੁਤ ਸਾਰੀਆਂ ਜਨਰੇਸ਼ਨਸ ਨੂੰ ਅੱਗੇ ਲੈ ਕੇ ਜਾਂਦੀ ਹੈ। ਇਕੱਲੀ ਕੁੜੀ ਆਪਣੀ ਪੜ੍ਹਾਈ ਦੇ ਨਾਲ ਨਾਲ ਬਹੁਤ ਕੁਝ ਅੱਗੇ ਕਰ ਸਕਦੀ ਹੈ। ਗਿਆਨ, ਪੜ੍ਹਾਈ, ਇਹ ਸਭ ਕੁਝ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਬਹੁਤ ਵੱਡਾ ਰੋਲ ਅਦਾ ਕਰੇਗਾ। ਥੈਂਕ ਯੂ ਸੋ ਮੱਚ। ਜੇਕਰ ਮੇਰੀ ਕਹਾਣੀ ਨੇ ਤੁਹਾਨੂੰ ਥੋੜ੍ਹਾ ਜਿਹਾ ਵੀ ਇੰਸਪਾਇਰ ਕੀਤਾ ਹੋਏ ਜਾਂ ਮੇਰੀ ਕਹਾਣੀ ਤੁਹਾਨੂੰ ਥੋੜ੍ਹਾ ਜਿਹਾ ਵੀ ਪ੍ਰਭਾਵਿਤ ਕਰਕੇ ਗਈ ਹੋਏ ਤਾਂ ਕਿਰਪਾ ਕਰਕੇ ਮੈਨੂੰ ਕਮੈਂਟ ਜ਼ਰੂਰ ਭੇਜਿਓ। ਮੈਨੂੰ ਤੁਹਾਡੇ ਕਮੈਂਟਸ ਦਾ ਬਹੁਤ ਬਹੁਤ ਇੰਤਜ਼ਾਰ ਰਹੇਗਾ। ਅਤੇ ਜੋ ਸਟੋਕ ਹੋਰ ਵੇਖਣ ਵਾਸਤੇ ਤੁਸੀਂ ਜੋ ਸਟੋਕ ਦਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।